ਹੋਰ ਬਾਬੇ ਠੀਕ ਠਾਕ ਹੋ? ਟਾਈਮ ਦਿੱਤਾ ਅੱਜ ਤੁਹਾਨੂੰ ਪਤਾ ਹੈਗਾ ਜਿਵੇਂ ਵੀ ਅੱਜ ਜਨਮ ਦਿਨ ਸੀ ਸਿੱਧੂ ਦਾ ਤੇ ਮੂਡ ਜਿਹਾ ਬਣ ਗਿਆ ਸਾਮੀ ਜੇ ਵੀ ਚੱਲ ਸੋ ਦੇਖ ਕੇ ਆਉਣਾ ਫਿਲਮ ਦੇਖ ਕੇ ਆਏ ਆ। ਬਹੁਤ ਸੋਹਣੀ ਫਿਲਮ ਆ ਬਈ ਮਨਿੰਦਰ ਗਿੱਲ ਦੀ। ਹੁਣ ਤੁਸੀਂ ਸੋਚਣਾ ਵੀ ਭੁੱਲਰ ਨੇ ਸਟੋਰੀ ਨਹੀਂ ਪਾਈ, ਸਟੋਰੀ ਬਈ ਤਾਂ ਨਹੀਂ ਪਾਈ, ਮੋਬਾਈਲ ਆਪਣਾ ਜਮਾ ਲੋ ਆ, ਹੁਣ ਗੱਡੀ ਜਾ ਕੇ ਚਾਰਜ ਲਾਇਆ ਨਾਲ ਹੁੰਦੇ ਤਾਂ ਬਲੌਗ ਬਣਾ ਰਹੇ ਆ। ਐਵੇਂ ਤੁਸੀਂ ਗਲਤ ਨਾ ਸੋਚਿਓ ਤੇ ਬਾਕੀ ਕਰਦੇ ਆ ਇੰਜੋਏ ਤੇ ਪੁੱਛੋ ਰੁਕਦੇ ਆ ਆਊਟਲੈਟ ਦੇ ਵਿੱਚ ਤੇ ਉੱਥੋਂ ਦਾ ਮਾਹੌਲ ਤੁਹਾਨੂੰ ਦਿਖਾਉਣੇ ਹੈਗੇ ਵੀ ਸ਼ਾਮ ਦਾ ਕੀ ਮਾਹੌਲ ਹੁੰਦਾ ਗਾ। ਉੱਥੇ ਕਲੱਬ 'ਚ ਜਾਂਦੇ ਅੱਜ ਤੇ ਤੁਹਾਨੂੰ ਸਾਰਾ ਵਿਊ ਦਿਖਾਉਣੇ ਹੈਗੇ। ਮਿਲਦੇ ਆ, ਚਲੋ ਪੁੱਛੋ ਸਰ ਬਾਬੇ। ਕਹਿੰਦੇ ਕੌਣ ਆ ਗਿਆ? ਕਹਿੰਦੇ ਟਿਕਟੋਕ ਸਟਾਰ ਆ ਗਏ ਨੇ ਬਾਬੇ। ਲੈ ਬਾਬੇ ਆਊਟਲੈਟ ਦੇ ਵਿੱਚ ਪਹੁੰਚ ਚੁੱਕੇ ਆਂਗੇ। ਬੰਦੇ ਆਪਾਂ ਨੂੰ ਟੱਕਰ ਗਏ। ਇਹ ਪਤਾ ਕਿਵੇਂ ਅੱਜ ਕੱਢ ਲਿਆਂਦਾ ਦੱਸਾਂਗੇ। ਆਹ ਦੇਖੋ ਬਾਬੇ ਇੱਥੇ ਸਾਹਮਣੇ ਇਹ ਧਰਨੇ ਦੇ ਵਿੱਚ ਆਏ ਹੋਏ ਹੈਗੇ। ਨਾਲੇ ਰਾਤ ਨੂੰ ਤੇ ਡਿਊਟੀ ਵਜਾਉਣਗੇ। ਕਿਸਾਨੀ ਨਾਲ ਜੁੜੇ ਹੋਏ ਸਾਡੇ ਬੰਦੇ ਇਹ। ਹੋਰ ਬਾਬੇ ਉਹ ਚੱਲਦੇ ਆ ਕਲੱਬ ਦੇ ਵਿੱਚ। ਗੱਭਰੂ ਪਹੁੰਚ ਚੁੱਕੇ ਨੇ। ਆਏ ਓਏ ਕਰੀਏ ਐਂਟਰੀ, ਚੱਲੀਏ ਆ ਜਾਓ। ਇਹ ਗੋਲੂ 22 पसंद आया तो प्लीज हमारे चैनल को लाइक, कमेंट एंड सब्सक्राइब करना मत भूलिए।